सारिਆਂ ਨੂੰ सत श्री अकाल जी। ਅੱਜ मैं ਤੁਹਾਨੂੰ ਆ ਡੋਰੀ ਵਾਲਾ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ ਕਿ ਆਪਾਂ ਇਹ ਡੋਰੀ ਵਾਲਾ ਡਿਜ਼ਾਈਨ ਕਿਵੇਂ ਬਣਾਵਾਂਗੇ। ਇਹ ਵੀ ਮੇਰੇ ਆਪਣੇ ਵਿਊਵਰਸ ਉਹਨਾਂ ਨੇ ਮੈਨੂੰ ਪਿਕ ਭੇਜੀ ਸੀ ਕਿ ਸਾਨੂੰ ਆ ਡੋਰੀ ਬਣਾਉਣੀ ਦੱਸੋ, ਡਿਜ਼ਾਈਨ ਦੇ ਵਿੱਚ ਆਪਾਂ ਡੋਰੀ ਕਿਵੇਂ ਪਾਵਾਂਗੇ। ਇਹਦੇ ਵਿੱਚ ਆਪਾਂ ਡਿਜ਼ਾਈਨ ਵੀ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਪਾ ਸਕਦੇ ਆ। ਆ ਡੋਰੀ ਬਣਾਉਣੀ ਤੁਹਾਨੂੰ ਮੈਂ ਦੱਸਦੀ ਆ। ਆਹ ਵਾਲੇ ਡਿਜ਼ਾਈਨ ਦੀ ਵੀਡੀਓ ਅੱਗੇ ਮੈਂ ਆਪਣੇ ਚੈਨਲ 'ਤੇ ਅਪਲੋਡ ਕੀਤੀ, ਪਰ ਮੈਂ ਦੁਬਾਰਾ ਫਿਰ ਤੁਹਾਨੂੰ ਇੱਕ ਨਾ ਡਿਜ਼ਾਈਨ ਬਣਾਉਣਾ ਦੱਸ ਦਿੰਦੀ ਹਾਂ। 19 ਫੰਦਿਆਂ ਦਾ ਇਹ ਡਿਜ਼ਾਈਨ ਆ। ਜਦੋਂ ਵੀ ਸਿਲਾਈ 'ਤੇ ਆਪਾਂ ਫੰਦੇ ਪਾਉਣੇ 19 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾ ਕੇ 2 ਫੰਦੇ ਆਪਾਂ ਵੱਧ ਪਾਵਾਂਗੇ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕਰੀਮ ਰੰਗ ਨਾਲ ਉਣਾਂਗੇ। 5 ਸਿਲਾਈਆਂ ਆਪਾਂ, ਇੱਕ ਸਿਲਾਈ ਸਿੱਧੀ, ਇੱਕ ਉਲਟੀ, ਇੱਕ ਸਿੱਧੀ, ਇੱਕ ਉਲਟੀ, ਇਸ ਤਰੀਕੇ ਬਣਾਵਾਂਗੇ। ਇਹ ਮੈਂ ਪੂਰੀ ਸਿੱਧੀ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਹੁਣ ਮੈਂ ਦੂਸਰੀ ਸਿਲਾਈ 'ਤੇ ਆ ਗਈ ਉਲਟੇ ਪਾਸੇ। ਇਹ ਮੈਂ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰੂੰਗੀ। 5 ਸਿਲਾਈਆਂ ਮੈਂ ਇਸ ਤਰੀਕੇ ਬਣਾ ਕੇ ਜਿਹੜੀਆਂ ਕੰਪਲੀਟ ਕਰਦੀ ਹਾਂ। ਦੂਸਰੀ ਸਿਲਾਈ ਉਲਟੀ, ਤੀਸਰੀ ਸਿਲਾਈ ਫਿਰ ਆਪਣੀ ਸਿੱਧੀ ਆ ਜਾਣੀ, ਚੌਥੀ ਸਿਲਾਈ ਉਲਟੀ, ਪੰਜਵੀਂ ਸਿਲਾਈ ਸਿੱਧੀ। ਇਹ ਮੈਂ ਚੜ੍ਹਾਅ ਬਣਾ ਕੇ ਫਿਰ ਇਸ ਤੋਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ। ਹੁਣ ਤੀਜੀ ਸਿਲਾਈ ਇਹ ਵੀ ਆਪਾਂ ਪਲੇਨ ਬਣਾ ਕੇ ਕੰਪਲੀਟ ਕਰਾਂਗੇ। ਮੈਂ ਚੌਥੀ ਸਿਲਾਈ 'ਤੇ ਆ ਗਈ। ਇਹ ਵੀ ਆਪਾਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਆ ਵੇਖੋ ਇੱਧਰੋਂ ਮੈਂ ਪੰਜਵੀਂ ਸਿਲਾਈ ਵੀ ਜਿਹੜੀ ਚੜਾ ਕੇ ਕੰਪਲੀਟ ਕਰ ਲਈ ਆ। 1 2 3 4 ਤੇ 5 ਸਿਲਾਈਆਂ ਆਪਣੀਆਂ ਬਣ ਗਈਆਂ। ਹੁਣ ਆਪਾਂ ਡੋਰੀ ਕਿਵੇਂ ਬਣਾਉਣੀ ਆ ਇਹ ਤੁਹਾਨੂੰ ਮੈਂ ਵਿਖਾਉਣੀ ਆ। ਆਹ ਫੰਦਾ ਥੱਲੇ ਚੁੱਕਾਂਗੇ ਨਾਲ, ਇਹਦੇ ਨਾਲ ਆਪਾਂ ਇਸ ਤਰ੍ਹਾਂ ਉਲਟਾ ਬੁਣ ਲਾਂਗੇ। ਫਿਰ ਆਹ ਫੰਦਾ, ਇਹਦੇ ਨਾਲ ਆਪਾਂ ਆਹ ਫੰਦਾ ਚੁੱਕਿਆ। ਇਸ ਤਰੀਕੇ ਆਪਾਂ ਇਹਨਾਂ ਨੂੰ ਉਲਟੇ ਪਾਸਿਓਂ ਇੱਕ ਇੱਕ ਆਹ ਫੰਦਾ ਨੀਚੋਂ ਆਹ ਵਾਲਾ ਚੁੱਕ ਕੇ ਇੰਝ ਆਪਾਂ ਫਿਰ ਉਲਟਾ ਬੁਣੀ ਜਾਵਾਂਗੇ। ਵੇਖੋ ਆਪਣੀ ਡੋਰੀ ਬਣ ਕੇ ਕੰਪਲੀਟ ਹੁੰਦੀ ਜਾਂਦੀ। ਇਸ ਤਰੀਕੇ ਮੈਂ ਇੱਥੋਂ ਤੱਕ ਜਿਹੜੀ ਪੂਰੀ ਲਾਈਨ ਕੰਪਲੀਟ ਕਰ ਲੈਣੀ ਇੱਕ ਇੱਕ ਬੰਦੇ ਦੀ। ਵੇਖੋ ਇਸ ਤਰੀਕੇ ਆਪਣੀ ਜਿਹੜੀ ਡੋਰੀ ਬਣ ਕੇ ਤਿਆਰ ਹੋ ਗਈ ਆ। ਵੇਖੋ ਹੁਣ ਮੈਂ ਡਿਜ਼ਾਈਨ ਤੁਹਾਨੂੰ ਸ਼ੁਰੂ ਕਰਨਾ ਦੱਸਦੀ ਹਾਂ।
पहला फंदा उल्टा, अगे 2 फंदियां दा एक फंदा, फिर 2 फंदियां दा एक फंदा, इत्थे फिर आपां 2 फंदियां दा एक फंदा करांगे। ये 3 बार आपां 2-2 फंदे घटाए आ। हुण धागा पिछे करके एक सीधा फंदा बुनिया, हुण अगे धागा करके इत्थे आपां एक जाली पाई, 2 3 जालियां, 4 5, ये अपनियां 6 जालियां पै गईयां। फिर 2 फंदियां दा एक फंदा, 2 दा एक, 2 दा एक। यही जिहड़े 19 फंदे, इन्हां नूं आ फंदा पहला छड्ड के आ 19 फंदियां नूं आपां बार बार जिहड़ा रिपीट करना वा। 6 फंदे अपने घटे आ, 3 बार आपां इधरों घटाए, 3 बार इधरों, तो 6 ही अपनियां इत्थे जालियां पै गईयां। हुण यही 19 फंदियां नूं मैं बार बार रिपीट करूँगी। 1 2 3, सीधा फंदा बुन के एक जाली, 2 जाली, 3 जाली, 4 जाली, 5 जाली, 6 जाली। अगे फिर 2 दा एक, 2 दा एक, 3 बार आपां 2 दा एक करना। लास्ट वाला फंदा अपना सीधा। उल्टी सिलाई अपनी पूरे डिज़ाइन दे विच जिहड़ी उल्टी प्लेन बननी है। जाली वाले फंदे भी आपां उल्टे उल्टे बनावांगे। इस तरीके जिवें पहली सिलाई अपनी डिज़ाइन की आई है, उस तरीके अपनी फिर डिज़ाइन की आऊगी। ये 2 सिलाइयां जिवें मैं चढ़ाइयां पहली दूजी, उवें ही हुण आपां तीजी सिलाई। 1 2 3 बार अपने उल्टे फंदे हो गए, एक फंदा सीधा बुन के एक जाली, 2 3 4 5 6। हुण धागा अगे करके फिर आपां उल्टे फंदे बुनांगे। 3 बार उनले, अगे फिर 3 बार आपां फिर हुण 6 जालियां सीधा फंदा बुन के 1 2 3 4 5 6 6 जालियां पा के 2 दा एक, 2 दा एक, 2 दा एक। उल्टी सिलाई फिर मैं पूरी उल्टी प्लेन बनाऊंगी। देखो 2 बार अपनियां बन गया। हुण तीजी बारी मैं फिर सेम उही सिलाइयां रिपीट करूँगी। एक 2 3 4 5 6, फिर 2 दा एक, 2 दा एक, 2 दा एक। इस तरह मैं पूरी सिलाई जिहड़ी कंप्लीट करके उल्टी सिलाई मैं फिर कंप्लीट कर लैनी है। इस तरीके अपना जिहड़ा वेखो डिज़ाइन बन के तैयार हो गया। इदां ही तुसीं भी डोरी बनाओ। उपर तुसीं अपनी मर्जी नाल जिहड़ा मर्जी जिहड़ा डिज़ाइन है पा सकदे हो। इस तरीके नूं अगे अगे दोहराउंदे जाओ तो एक शानदार डिज़ाइन तैयार करते जाओ। जे मेरा चैनल सबसक्राइब नहीं किया जरूर करियो, ताकि इस तरह नवे नवे डिज़ाइन तुहानूं सिखाउंदी रवां।